यंग फार्मर नूं देख रहे सारे स्रोतियां दा बहुत बहुत धन्नवाद जी। दोस्तों तुसी जानदे हो कि साडे चैनल द्वारा हमेशा एक कोशिश रहिंदी आ कि तुहाडे लई हर रोज जानकारी भरपूर वीडियो लैके आउंदे रहिए। असी वख-वख किसानां नूं मिलाउंदे रहिंदे आ जिहड़े अपने खेतर दे विच बहुत वधिया जिहड़ियां मेहनत करके मल्लां मार रहे ने। रवायती खेती तों हट के नौजवान किसान आ जिहड़े ਉਹ ਨਰਸਰੀਆਂ ਤਿਆਰ ਕਰਦੇ ਨੇ ਜਾਂ ਸਬਜ਼ੀਆਂ ਦੀ ਖੇਤੀ ਕਰ ਰਹੇ ਨੇ। ਅੱਜ ਅਸੀਂ ਆਏ ਹੋਏ ਹਾਂ ਜੀ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਬੋਦੀ ਵਾਲਾ ਖੜਕ ਸਿੰਘ ਦੇ ਵਿੱਚ ਇੱਕ ਅਜਿਹੇ ਮਿਹਨਤੀ ਨੌਜਵਾਨ ਕਿਸਾਨ ਦੇ ਕੋਲ ਜਿਸ ਨੇ ਛੋਟੇ ਜਿਹੇ ਲੈਵਲ ਤੋਂ ਨਰਸਰੀ ਦਾ ਕੰਮ ਸ਼ੁਰੂ ਕਰਕੇ ਅੱਜ ਆਪਣੇ ਇਲਾਕੇ ਦੇ ਵਿੱਚ ਪਛਾਣ ਬਣਾਈ ਆ। ਇਸ ਨੌਜਵਾਨ ਨੂੰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਇਨਾਮ ਵੀ ਮਿਲ ਚੁੱਕੇ ਨੇ ਤੇ ਨੌਜਵਾਨ ਬਹੁਤ ਮਿਹਨਤੀ ਹੈਗਾ ਆਪਣੇ ਇਲਾਕੇ ਦੇ ਵਿੱਚ। प्याज की पनीरी करके नौजवान जाने जाता। अपने बापू सरदार सेवा सिंह जी के नाल ये सारा दिन खेतों के मेहनत करता है। तुसी सामने देख सकते हो कि इस मेहनत का नतीजा के बहुत सोहनिया पनीरिया बाई कुलदीप सिंह ने तैयार कीतिया ने। आप गलबात करते हैं बाई कुलदीप सिंह के नाल किवें उन्होंने यह सफर शुरू किया, अज किन्ने रकबे दे विच पनीरिया तैयार करते हैं, किहड़ियां किहड़ियां पनीरिया इस वक्त उन्होंने कोल तैयार ने, आओ गलबात करते हैं ਕੁਲਦੀਪ ਸਿੰਘ ਦੇ ਨਾਲ। ਹਾਂਜੀ ਸਤਿ ਸ੍ਰੀ ਅਕਾਲ ਦੋਸਤੋ, ਬਾਈ ਕੁਲਦੀਪ ਸਿੰਘ ਜੀ ਦੇ ਕੋਲ ਪਹੁੰਚੇ ਹੋਏ ਹਾਂ ਬੋਦੀਵਾਲਾ ਪਿੰਡ ਦੇ ਵਿੱਚ ਬਰਾੜ ਨਰਸਰੀ ਦੇ ਨਾਂ ਤੇ ਇਹ ਪਨੀਰੀਆਂ ਜਿਹੜੀਆਂ ਤਿਆਰ ਕਰਦੇ ਨੇ ਤੇ ਲੋਕਾਂ ਤੱਕ ਜਿਹੜੀਆਂ ਪਨੀਰੀਆਂ ਇਹ ਪਹੁੰਚਾਉਂਦੇ ਨੇ। ਬਹੁਤ ਵਧੀਆ ਬਾਈ ਜੀ ਨੇ 3-4 ਸਾਲਾਂ ਦੇ ਵਿੱਚ ਆਪਣੀ ਜਿਹੜੀ ਪਹਿਚਾਣ ਇਲਾਕੇ ਦੇ ਵਿੱਚ ਬਣਾਈ ਆ। ਸਵਾਗਤ ਕਰਦੇ ਹਾਂ ਬਾਈ ਜੀ, ਸਵਾਗਤ ਆਪਣੇ ਚੈਨਲ ਤੇ। ਧੰਨਵਾਦ ਬਾਈ ਜੀ ਤੁਹਾਡੇ ਆਪਣੀ ਯੰਗ ਫਾਰਮਰ ਟੀਮ ਦਾ ਚੈਨਲ ਦਾ ਆਪਣੇ ਖੇਤ ਪਹੁੰਚਣ ਦੇ ਜੀ। ਦਰਸ਼ਕੋ ਤੁਹਾਨੂੰ ਦੱਸਦੇ ਹਾਂ ਕਿ ਬਾਈ ਦੇ ਨਾਲ ਆਪਣੀ ਬਹੁਤ ਸਾਲਾਂ ਦੀ ਜਿਹੜੀ ਜਾਣ ਪਛਾਣ ਹੈਗੀ ਹੈ ਅਤੇ ਇੱਕ ਭਰਾਵਾਂ ਵਰਗਾ ਪਿਆਰ ਆ। ਅਸੀਂ ਉਹਨਾਂ ਹੀ ਕਿਸਾਨਾਂ ਨੂੰ ਤੁਹਾਡੇ ਰੂਬਰੂ ਕਰਾਂਗੇ ਜਿਨ੍ਹਾਂ ਬਾਰੇ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਹੈ ਨਾ, ਜਿਹੜੇ ਮਿਹਨਤ ਕਰਕੇ ਇਸ ਮੁਕਾਮ 'ਤੇ ਪਹੁੰਚੇ ਨੇ ਅਤੇ ਜਿਹੜੇ ਕੁਆਲਿਟੀ ਨਾਲ ਕਦੇ ਸਮਝੌਤਾ ਨਹੀਂ ਕਰਦੇ। ਅਸੀਂ ਕੋਈ ਐਡ ਨਹੀਂ ਕਰਾਂਗੇ ਕਿਸੇ ਨਰਸਰੀ ਦੀ। ਜਿਹੜੇ ਕਿਸਾਨ ਵਧੀਆ ਕੁਆਲਿਟੀ ਦੀਆਂ ਪਨੀਰੀਆਂ ਲੋਕਾਂ ਤੱਕ ਪਹੁੰਚਾਉਂਦੇ ਨੇ ਉਹਨਾਂ ਹੀ ਕਿਸਾਨਾਂ ਨੂੰ ਅਸੀਂ ਤੁਹਾਡੇ ਰੂਬਰੂ ਕਰਦੇ ਹਾਂ। ਇਸੇ ਲੜੀ ਦੇ ਤਹਿਤ ਆਪਾਂ ਅੱਜ ਬਾਈ ਜੀ ਕੋਲ ਆਏ ਹਾਂ। ਸਭ ਤੋਂ ਪਹਿਲਾਂ ਬਾਈ ਜੀ ਆਪਣੇ ਸਫ਼ਰ ਬਾਰੇ ਦੱਸੋ ਕਿ ਕਿੱਥੋਂ ਸ਼ੁਰੂਆਤ ਕੀਤੀ ਸੀਗੀ, ਇਹ ਖਿਆਲ ਕਿੱਥੋਂ ਆਇਆ ਵੀ ਆਪਾਂ ਜਿਹੜੀਆਂ ਪਨੀਰੀਆਂ ਤਿਆਰ ਕਰੀਏ। ਆਪਾਂ ਬਾਈ ਜੀ 2013 ਤੋਂ ਸਬਜ਼ੀ ਵਾਲੇ ਪਾਸੇ ਆਏ ਸੀ। ਹਾਂਜੀ, ਔਰ ਸ਼ਿਮਲਾ ਮਿਰਚ ਲਾਉਣ ਲੱਗੇ ਸੀ। ਹਾਂਜੀ, ਛੋਟੇ ਪੱਧਰ ਤੋਂ ਸ਼ੁਰੂ ਕਰਕੇ 2 ਗਿੱਲਾਂ ਤੱਕ ਸ਼ਿਮਲਾ ਮਿਰਚ ਲਾਈ ਸੀ, ਆਪਾਂ ਲਾਉਂਦੇ ਰਹੇ ਹਾਂਗੇ। ਹਾਂਜੀ, ਤੇ ਉਹਦੀ ਪਨੀਰੀ ਅਸੀਂ ਆਪ ਹੀ ਤਿਆਰ ਕਰਦੇ ਸੀ। ਉਸ ਤੋਂ ਬਾਅਦ ਇਹ ਵੀ ਪਿਆਜ਼ ਵੀ ਖਾਣ ਯੋਗਾ ਸੀ 2013 ਤੋਂ ਲਾਉਣੇ ਆਗੇ ਤੇ ਆਪਦੀ ਪਨੀਰੀ ਤਿਆਰ ਕਰਦੇ। ਫਿਰ ਅੱਛਾ 2019 ਤੋਂ ਅਸੀਂ ਪਿਆਜ਼ ਦੀ ਪਨੀਰੀ ਥੋੜੀ ਥੋੜੀ ਸ਼ੁਰੂ ਕੀਤੀ ਤੇ ਪਿਛਲੇ ਸਾਲ ਵੀ ਸਾਡੇ ਕੋਲ 1 ਕਿੱਲਾ ਪਿਆਜ਼ ਦਾ ਸੀ ਤੇ ਇਸ ਵਾਰੀ ਵੀ 1 ਕਿੱਲਾ ਪਨੀਰੀ ਹੈ ਪਿਆਜ਼ ਦੀ। ਬਾਈ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਹਨਾ, ਉਦੋਂ ਵੀ ਸੀਡ ਦਾ ਵੀ ਨਹੀਂ ਪਤਾ ਹੁੰਦਾ ਸਹੀ ਕਿੱਥੋਂ ਮਿਲਣਾ, ਤੇ ਜਿਹੜੇ ਵੱਡੀਆਂ ਨਰਸਰੀਆਂ ਵਾਲੇ ਆ ਜਾਂ ਜਿਹੜੇ ਇਸ ਕੰਮ ਦੇ ਵਿੱਚ ਪੁਰਾਣੇ ਬੰਦੇ ਹੈਗੇ ਆ ਉਹ ਆਪਾਂ ਨੂੰ ਸਹੀ ਰਾਹ ਵੀ ਨਹੀਂ ਦਿੰਦੇ ਵੀ ਤੁਸੀਂ ਕਿਹੜਾ ਬੀਜ ਬੀਜੋ। ਉਦੋਂ ਫਿਰ ਸ਼ੁਰੂਆਤ ਕਿਵੇਂ ਕੀਤੀ, ਬੀਜ ਕਿੱਥੋਂ ਲਿਆ, ਕਿਹੜੀ ਵੈਰਾਈਟੀਆਂ ਤੋਂ ਸ਼ੁਰੂ ਕੀਤਾ ਤੁਸੀਂ ਕੰਮ? ਇਹ ਬਾਈ ਜੀ ਆਪਾਂ ਬਠਿੰਡੇ ਕ੍ਰਿਸ਼ੀ ਵਿਗਿਆਨ ਕੇਂਦਰ ਜਾਂਦੇ ਸੀ। ਹਾਂਜੀ, ਉੱਥੇ 2013 ਤੋਂ ਹੀ ਨਛੱਤਰ ਸਿੰਘ ਵਿਰਕ ਬਰਕੰਦੀ ਵਾਲੇ ਤੇ ਡਾਕਟਰ ਅਮਰਜੀਤ ਸਿੰਘ ਸੰਧੂ, ਹਾਂਜੀ, ਇਹ ਮੈਨੂੰ ਉਦੋਂ ਦੇ ਕਹਿੰਦੇ ਸੀ ਤੂੰ ਸ਼ੁਰੂ ਕਰ ਕੰਮ। ਮੈਂ ਫਿਰ ਵੀ ਉਹਨਾਂ ਦੀ ਗੱਲ ਹੌਲੀ ਹੌਲੀ ਗੋਲਦਾ ਗੋਲਦਾ ਤੇ ਮੈਂ 14 ਸਾਲਾਂ ਬਾਅਦ ਉਹਨਾਂ ਦੀ ਗੱਲ ਤੇ ਅਮਲ ਕੀਤਾ ਤੇ ਮੈਂ 2019 ਦੇ ਵਿੱਚ ਨਰਸਰੀ ਸ਼ੁਰੂ ਕੀਤੀ ਆ ਤੇ ਅੱਜ 4-5 ਸਾਲ ਹੋ ਗਏ ਆਪਾਂ ਨੂੰ ਤੇ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਸਾਨੂੰ ਬੀਜ ਦਵਾਇਆ ਤੇ ਇਸੇ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਵਰਾਇਟੀਆਂ ਦਾ ਆਪਣੇ ਖੇਤ 'ਚ ਆਪ ਤਜਰਬਾ ਕੀਤਾ। ਸਾਰੀਆਂ 4-5 ਵਰਾਇਟੀਆਂ ਲੱਗੀਆਂ, ਉਹ ਸਾਰੀਆਂ ਦਾ ਤਜਰਬਾ ਕਰਕੇ ਜਿਹੜੀ ਵਰਾਇਟੀ ਆਪਣੇ ਖੇਤਾਂ 'ਚ ਕਾਮਯਾਬ ਆ ਜਾਂ ਆਪਣੇ ਇਸ ਏਰੀਏ 'ਚ ਕਾਮਯਾਬ ਆ ਉਹੀ ਲਾਉਣੇ ਆਪਾਂ ਜੀ। ਜਿਵੇਂ ਤੁਹਾਡਾ ਏਰੀਆ ਹੈਗਾ ਹਨਾ, ਇੱਥੇ ਕੋਈ ਨਰਸਰੀ ਹੈ ਨਹੀਂ ਸੀਗੀ ਨੇੜੇ ਤੇੜੇ ਜਾਂ ਨਾਲ ਦੇ ਪਿੰਡਾਂ ਦੇ ਵਿੱਚ ਸੇਮ ਦਾ ਕਾਫੀ ਪ੍ਰਭਾਵ ਸੀਗਾ, ਜਦੋਂ ਸ਼ੁਰੂ ਕੀਤਾ ਫਿਰ ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਸੀਗਾ ਤੁਹਾਨੂੰ? ਬਸ ਆਪਾਂ ਛੋਟੇ ਲੈਵਲ ਤੋਂ ਕੀਤਾ ਜੀ, ਬਸ ਹੌਲੀ ਹੌਲੀ ਗਾਹਕ ਜਿਵੇਂ ਜੁੜਦੇ ਗਏ ਆਪਾਂ ਵਧਾਈ ਗਏ ਉਸੇ ਤਰ੍ਹਾਂ ਹੀ। ਪਹਿਲੇ ਸਾਲ ਕਿੰਨਾ ਬੀਜ ਬੀਜਿਆ ਸੀ ਪਿਆਜ਼? ਸਿਰਫ 1 ਮਰਲਾ ਹੀ ਬੀਜਿਆ ਸੀ। 1 ਮਰਲੇ? 1 ਮਰਲਾ ਹੀ ਬੀਜਦੇ ਰਹੇ ਹਾਂ 2013 ਤੋਂ ਲੈ ਕੇ 2018 ਤੱਕ ਤੇ 2019 ਦੇ ਵਿੱਚ ਸਾਡੇ ਕੋਲ ਕਨਾਲ ਸੀ, 2020 'ਚ 2-2.5 ਕਨਾਲਾਂ ਕਰਤਾ, ਪਿਛਲੇ 2 ਸਾਲਾਂ ਸਾਡੇ ਕੋਲ ਕਿੱਲਾ ਹੁੰਦਾ ਜੀ। ਦਰਸ਼ਕੋ ਵੀਡੀਓ ਦੇ ਵਿੱਚ ਬਾਈ ਜੀ ਦੇ ਬਾਪੂ ਜੀ ਨਾਲ ਖੜੇ ਨੇ, ਆ ਜਾਓ ਤੁਸੀਂ ਵੀ ਆ ਜਾਓ ਜੀ। ਸੇਵਾ ਸਿੰਘ ਜੀ ਇਹਨਾਂ ਦਾ ਨਾਮ ਹੈਗਾ ਤੇ ਅਸੀਂ ਜਦੋਂ ਵੀ ਇੱਥੇ ਆਉਂਦੇ ਹਾਂ ਹਨਾ ਦੇਖਦੇ ਹਾਂ ਵੀ ਬਾਪੂ ਜੀ ਨਾਲ ਹੀ ਕੰਮ ਕਰਾਉਂਦੇ ਨੇ, ਚਾਹੇ ਕੋਈ ਗਾਹਕ ਆਉਂਦਾ ਪਨੀਰੀ ਲੈਣ ਜਾਂ ਪਨੀਰੀ ਚੋਂ ਕੱਖ ਕੱਢਣੇ ਨੇ ਗੋਡੀ ਕਰਨੀ ਆ, ਸਾਰਾ ਇਹ ਕੰਮ ਨਾਲ ਕਰਦੇ ਨੇ। ਬਾਪੂ ਜੀ ਜਦੋਂ ਮੁੰਡੇ ਨੇ ਕੰਮ ਸ਼ੁਰੂ ਕੀਤਾ ਸੀਗਾ ਹਨਾ, ਆਮ ਤੌਰ ਤੇ ਸਾਡੇ ਨਾਲ ਵੀ ਇੱਦਾਂ ਹੋਇਆ ਜਾਂ ਹੋਰ ਨੌਜਵਾਨ ਇਸ ਕੰਮ 'ਚ ਆਉਂਦੇ ਨੇ, ਪਰਿਵਾਰ ਦਾ ਉਵੇਂ ਸਹਿਯੋਗ ਨਹੀਂ ਮਿਲਦਾ, ਪਰਿਵਾਰ ਵਾਲੇ ਕਹਿ ਦਿੰਦੇ ਆ ਯਾਰ ਤੂੰ ਖੇਤੀ ਸਿੱਧੀ ਕਰ, ਇਹ ਕੰਮਾਂ ਤੋਂ ਕੀ ਲੈਣਾ, ਤੁਸੀਂ ਫਿਰ ਨਾਲ ਸਾਥ ਦਿੰਦੇ ਹੋ। ਜਦੋਂ ਬਾਈ ਨੇ ਸ਼ੁਰੂ ਕੀਤਾ ਕੰਮ ਉਦੋਂ ਫਿਰ ਕਿਵੇਂ ਤੁਹਾਡਾ ਰਿਸਪੌਂਸ ਸੀਗਾ ਜੀ?
ਬਹੁਤ ਸੋਹਣਾ ਜੀ, ਮੇਰਾ ਬੇਟਾ ਬਹੁਤ ਲਾਇਕ ਆ ਜੀ, ਹਾਂਜੀ ਬਹੁਤ ਸੋਹਣਾ ਕੰਮ ਕਰਦਾ, ਹਾਂਜੀ ਤੇ ਬੜਾ ਹੌਸਲਾ ਹੁੰਦਾ, ਮਤਲਬ ਜਿਵੇਂ ਮੁੰਡਾ ਆਉਂਦਾ ਆਪਾਂ ਆਹ ਕੰਮ ਕਰ ਲਈਏ ਵਿੱਚ ਠੀਕ ਆ, ਆਪਾਂ ਨੂੰ ਹੋਰ ਕੰਮਾਂ 'ਚ ਘੱਟ ਹੈ ਲਈ ਸੌਦੇ ਹੈ, ਹਾਂਜੀ ਤੇ ਮੈਂ ਠੀਕ ਹੈ ਪੁੱਤ ਜਿਵੇਂ ਤੇਰਾ ਜੀ ਕਰਦਾ ਤੁਸੀਂ ਕਰਨਾ, ਮੈਂ ਤੁਹਾਡੇ ਨਾਲ ਹੈ, ਹਾਂਜੀ ਤੇ ਆਪਾਂ ਹੱਥ ਪੁੱਟ ਤਾਂ ਪੂਰਾ ਲਵਾਈ ਦਾ ਸਾਰਾ ਕੰਮ ਧੰਦਾ ਕਰੀਦਾ ਜੀ, ਤੇ ਇਹ ਬੇਟੇ ਜਿਹੜੇ ਚੀਜ਼ਾਂ ਦੇ ਆਹ ਲਿਆਈ ਆਹ ਲਈ, ਮੈਂ ਜੀ ਰਹਿ ਨਾ ਜਿਵੇਂ ਤੈਨੂੰ ਚੰਗਾ ਲੱਗਦਾ ਪੁੱਤਰਾ ਕਰ ਤੂੰ, ਹਾਂਜੀ ਤੇ ਬਹੁਤ ਸੋਹਣਾ ਕੰਮ ਚੱਲਿਆ ਜੀ। ਜਦੋਂ ਫਿਰ ਤੁਸੀਂ ਸ਼ੁਰੂ ਕੀਤਾ ਹਨਾ ਕੰਮ, ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਸਾਰਾ ਕੰਮ ਆਪ ਕਰਵਾਉਂਦੇ ਹੋ, ਨਾਲ ਨਰਸਰੀ ਦੇ ਵਿੱਚ ਹੀ ਹੁੰਦੇ ਹੋ ਤੁਸੀਂ, ਕਦੇ ਇਹ ਨਹੀਂ ਸੋਚਿਆ ਵੀ ਆਪਾਂ ਯਾਰ ਪਾਸੇ ਬਹਿ ਕੇ ਚਿੱਟੇ ਪਾ ਕੇ ਤੇ ਲੇਬਰੀ ਕੰਮ ਕਰੀ ਜਾਂਦੀ ਆ ਵੀ ਆਪਣਾ ਕੰਮ ਹੁਣ ਸੋਹਣਾ ਚੱਲ ਗਿਆ? ਨਹੀਂ ਜੀ, ਆਪਾਂ ਨੂੰ ਤਾਂ ਇਹ ਲੱਗਦਾ ਵੀ ਆਪਾਂ ਜਿੰਨਾ ਆਪ ਕੰਮ ਕਰਾਂਗੇ ਓਨਾ ਹੀ ਚੰਗਾ, ਜੇ ਲੇਬਰ ਦੇ ਕੋਲੇ ਆ ਖੜ ਕੇ ਆਪ ਕਰਵਾਉਣੇ, ਆਪ ਜਿੰਨਾ ਆਪ ਕਰਾਂਗੇ ਉਹਦੇ ਨਾਲ ਦਾ ਨਜ਼ਾਰੇ ਨੇ, ਆਪ ਹੱਥੀ ਮਿਹਨਤ ਕਰਾਂਗੇ ਨਾ ਓਨਾ ਹੀ ਵਧਾ ਫੁੱਲਾਂਗੇ, ਤੇ ਜੇ ਮਤਲਬ ਆਪ ਉਹ ਜੀ ਨਹੀਂ ਕਰਦਾ ਵੀ ਪਾਸੇ ਬੈਠ ਗਿਆ, ਆਪ ਇਹਨਾਂ ਕੰਮ ਕਰੀ ਚੱਲੀਏ, ਮਾਲਕ ਤੰਦਰੁਸਤੀਆਂ ਬਖਸ਼ੇ ਤੇ ਕੰਮ ਕਰੀ ਚੱਲੀਏ, ਬਹੁਤ ਸੋਹਣਾ ਕੰਮ ਆ ਜੀ। ਤੇ ਬਾਈ ਜੀ, ਜਿਹੜਾ ਕੰਮ ਆਪਾਂ ਕੋਈ ਵੀ ਸ਼ੁਰੂ ਕਰਦੇ ਆ, ਨਰਸਰੀ ਦਾ ਤੁਸੀਂ ਸ਼ੁਰੂ ਕੀਤਾ, ਟ੍ਰੇਨਿੰਗ ਵੀ ਲਈ ਹੋਊਗੀ ਕਿਤੋਂ ਹਨਾ, ਇਹ ਬੀਜ ਬਿਜਾਈ ਕਿਵੇਂ ਕਰਨੀ ਆ, ਨਦੀਨਾਂ ਦਾ ਕੰਟਰੋਲ ਕਿਵੇਂ ਕਰਨਾ, ਟ੍ਰੇਨਿੰਗ ਕਿੱਥੋਂ ਕਿੱਥੋਂ ਲਈ ਤੁਸੀਂ? ਇਹ ਆਪਾਂ ਜੀ ਤੁਹਾਨੂੰ ਦੱਸਿਆ, ਡਾਕਟਰ ਆਪਣੇ ਖੇਤ ਵੀ ਦੋ ਤਿੰਨ ਵਾਰੀ ਆਏ, ਡਾਕਟਰ ਅਮਰਜੀਤ ਸਿੰਘ ਸੰਧੂ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਤੋਂ, ਹਾਂਜੀ, ਡਾਕਟਰ ਗੁਰਮੇਲ ਸਿੰਘ ਮੁਕਤਸਰ ਤੋਂ, ਹਾਂਜੀ, ਤੇ ਕ੍ਰਿਸ਼ੀ ਵਿਗਿਆਨ ਕੇਂਦਰ ਆਪਣੇ ਮੁਕਤਸਰ ਦੇ ਸਾਰੇ ਡਾਇਰੈਕਟਰ ਡਾਕਟਰ ਬਲਕਾਰਨ ਸਿੰਘ ਸਾਰੇ ਆਪਣੇ ਕੋਲ ਆਉਂਦੇ ਜਾਂਦੇ ਰਹਿੰਦੇ, ਰਾਬਤਾ 2013 ਤੋਂ ਲਗਾਤਾਰ ਬਣਿਆ ਇਹਨਾਂ ਨਾਲ ਸਾਰਿਆਂ ਨਾਲ ਜੀ। ਠੀਕ ਹੈ ਜੀ, ਹਾਂਜੀ ਹਾਂਜੀ। ਅੱਜ ਦੀ ਜੇਕਰ ਗੱਲ ਕਰੀਏ ਆਪਾਂ ਪਨੀਰੀ ਦੇਖ ਰਹੇ ਹਾਂ ਦੋਸਤੋ, ਤੁਸੀਂ ਵੀ ਦੇਖੋਗੇ ਇਧਰਲੇ ਪਾਸੇ ਵੀ ਬਹੁਤ ਸੋਹਣੀ ਪਨੀਰੀ ਜਿਹੜੀ ਤਿਆਰ ਹੋਈ ਆ, ਹੋਰ ਵੀ ਤੁਸੀਂ ਨਰਸਰੀਆਂ ਦੇਖੀਆਂ ਹੋਣਗੀਆਂ ਹਨਾ, ਜਿੰਨੇ ਬੈੱਡ ਹੈਗੇ ਇੱਕ ਕਿੱਲੇ ਦੇ ਵਿੱਚ ਸਾਰੇ ਬੈੱਡਾਂ ਤੇ ਇੱਕ ਸਾਰ ਪਨੀਰੀ ਤਿਆਰ ਹੋਈ ਆ, ਤੇ ਉਹ ਬਾਈ ਦੀ ਮਿਹਨਤ ਦਿਖ ਰਹੀ ਆ। ਬਾਈ ਜੀ, ਹੁਣ ਕਿਹੜੀਆਂ ਕਿਹੜੀਆਂ ਵਰਾਇਟੀਆਂ ਆਪਣੇ ਕੋਲ ਪਿਆਜ਼ ਦੀਆਂ ਤਿਆਰ ਨੇ, ਜੇਕਰ ਕੋਈ ਕਿਸਾਨ ਭਰਾ ਜ਼ਿਆਦਾ ਰਕਬੇ ਦੇ ਵਿੱਚ ਪਨੀਰੀ ਲਾਉਣੀ ਚਾਹੁੰਦਾ, ਕਿੱਲਾ ਦੋ ਕਿੱਲੇ ਹਨਾ, ਉਹਦੇ ਲਈ ਤੁਸੀਂ ਕਿਹੜੀਆਂ ਵਰਾਇਟੀਆਂ ਰਿਕਮੈਂਡ ਕਰਦੇ ਹੋ? ਇੱਕ ਵਾਰ ਵਰਾਇਟੀਆਂ ਦਾ ਦੱਸੋ ਕਿਹੜੀਆਂ ਕਿਹੜੀਆਂ ਤਿਆਰ ਨੇ। ਵਰਾਇਟੀਆਂ ਸਾਰੀਆਂ ਬਹੁਤ ਵਧੀਆ ਜੀ, ਹਾਂਜੀ, ਆਪਣੇ ਕੋਲ ਜਿਵੇਂ ਨਾਸਕਾ ਦਾ ਪਿਆਜ਼ ਆ ਜੀ, ਕੁਝ ਲਾਲ ਪਿਆਜ਼ ਆ, ਗੁਲਾਬੀ ਪਿਆਜ਼ ਆ, ਜਿਵੇਂ L28 ਵਰਾਇਟੀ ਹੋ ਗਈ, ਤਿੰਨ ਚਾਰ ਵਰਾਇਟੀਆਂ ਹੋਰ ਆ, Red 4, Red 3, ALR ਤੇ ਯੂਨੀਵਰਸਿਟੀ ਦੀ PR 6, PR 7, ਇਹ ਵਰਾਇਟੀਆਂ ਸਾਰੀਆਂ ਆਪਣੇ 5-6 ਵਰਾਇਟੀਆਂ ਜੀ। ਪੰਜਾਬ ਯੂਨੀਵਰਸਿਟੀ ਦਾ ਬੀਜ ਬਹੁਤ ਵਧੀਆ ਤੇ ਨਾਸਕਾ ਵਾਲਾ ਬਹੁਤ ਵਧੀਆ ਜੀ। ਜੇਕਰ ਆਪਾਂ ਗੱਲ ਕਰੀਏ ਵੀ ਤੁਸੀਂ 3-4 ਸਾਲਾਂ ਤੋਂ ਬੀਜਦੇ ਆ ਰਹੇ ਹੋ, ਸਭ ਤੋਂ ਵੱਧ ਵਰਾਇਟੀ ਕਿਹੜੀ ਕਾਮਯਾਬ ਹੋਈ ਹੈ ਜਿਹਨੂੰ ਲੋਕ ਪਸੰਦ ਕਰਦੇ ਨੇ? ਸਭ ਤੋਂ ਵੱਧ ਜੀ ਗੂੜਾ ਲਾਲ L28 ਜੀ, L28 ਨਾਸਕ ਦਾ ਜੀ, ਗੰਡੇਲ ਨਹੀਂ ਕੱਢਦਾ, ਗੰਡੇਲ ਕੋਈ ਵਰਾਇਟੀ ਵੀ ਨਹੀਂ ਕੱਢਦੀ ਆਪਣੀ, ਹਾਂਜੀ ਗੰਡੇਲ ਦੀ ਆਪਣੀ ਪੂਰੀ ਗਰੰਟੀ ਹੋਊਗੀ ਭਾਅ ਜੀ। ਜਦੋਂ ਪਿਛਲੇ ਸਾਲ ਕਾਫੀ ਬਿਜਾਈ ਲੇਟ ਹੋ ਗਈ ਸੀ ਹਨਾ, ਬਹੁਤ ਘੱਟ ਲੋਕਾਂ ਦੇ ਜਿਹੜਾ ਘਰਾਂ ਦੇ ਵਿੱਚ ਪਿਆਜ਼ ਤਿਆਰ ਹੋਏ ਨੇ, ਐਤਕੀ ਹੁਣ ਆਪਾਂ ਸਮੇਂ ਦੀ ਗੱਲ ਕਰੀਏ, ਇਹਨਾਂ ਵਰਾਇਟੀਆਂ ਦਾ ਸਮਾਂ ਕੀ ਹੈ ਜੀ ਲਵਾਈ ਦਾ? ਸਹੀ ਸਮਾਂ ਹੀ ਸਹੀ ਸਮਾਂ ਇਹਨਾਂ ਦਾ 20 ਦਸੰਬਰ ਤੋਂ ਬਾਅਦ ਬਾਅਦ ਲਾਉਂਦਾ ਸਮਾਂ ਜੀ ਦਾ, 20 ਦਸੰਬਰ ਤੋਂ ਲੈ ਕੇ 20 ਜਨਵਰੀ ਸਹੀ ਟਾਈਮ ਹੈ ਜੀ ਦਾ ਪਿਆਜ਼ ਲਾਉਣ ਦਾ। ਜੇਕਰ ਆਪਾਂ ਹੁਣ 1 ਏਕੜ ਦੀ ਗੱਲ ਕਰਦੇ ਹਾਂ ਤਾਂ ਕਿੰਨਾ ਤੁਸੀਂ ਖਰਚਾ ਮੰਨਦੇ ਹੋ? 1 ਏਕੜ ਦੇ ਵਿੱਚ ਕੋਈ ਭਰਾ ਲਾਉਣਾ ਚਾਹੁੰਦਾ ਪਨੀਰੀ, ਕਿੰਨੇ ਦੇ ਵਿੱਚ ਤੁਸੀਂ ਉਹਦਾ 1 ਏਕੜ ਪਿਆਜ਼ ਦਾ ਲਵਾ ਦਿੰਦੇ ਹੋ? ਕਈ ਵਾਰ ਨਵਾਂ ਬੰਦਾ ਹੁੰਦਾ ਹਨਾ, ਉਹਨੂੰ ਜਾਣਕਾਰੀ ਨਹੀਂ ਹੁੰਦੀ ਲਵਾਈ ਦੀ ਜਾਂ ਨਦੀਨਾਂ ਦੇ ਕੰਟਰੋਲ ਦੀ, ਫਿਰ ਲਵਾਈ ਤੋਂ ਲੈ ਕੇ ਪਟਾਈ ਤੱਕ ਉਹਨੂੰ ਹੈਲਪ ਕਰਦੇ ਹੋ? ਕਿੰਨੇ ਦੇ ਵਿੱਚ ਕਿੱਲਾ ਲਵਾ ਦਿੰਦੇ ਹੋ? ਸਾਰੀ ਜਾਣਕਾਰੀ ਆਪਣੇ ਤੋਂ ਮਿਲਦੀ, ਜਦੋਂ ਮਰਜ਼ੀ ਕੋਈ ਆਪਣੇ ਨਾਲ ਕਰੇ ਰਾਬਤਾ ਕਾਇਮ, ਉਦੋਂ ਹੀ ਆਪਾਂ ਅਗਲੇ ਨਾਲ ਗੱਲਬਾਤ ਕਰੀ ਦੀ ਆ, ਹਾਂਜੀ, ਸਾਰੀ ਜਾਣਕਾਰੀ ਅਗਲੇ ਦੱਸੀ ਦੀ ਆ, ਕੀ ਤਰੀਕਾ ਕੀ ਪ੍ਰੋਬਲਮ ਆਉਂਦੀ ਹੈ ਕੋਈ ਆਉਂਦੀ ਹੈ ਕਈ ਵਾਰੀ, ਸਾਰਾ ਕੁਝ ਦੱਸਦੇ ਰਹਿੰਦੇ ਆਪਾਂ। ਇਹ ਲਵਾਈ ਜੀ, ਹਾਂਜੀ, ਇਹਦਾ ਮੰਨ ਲਓ 2000 ਚ ਕਨਾਲ ਲੱਗ ਜਾਂਦੀ ਜੀ, 2000 ਤੋਂ ਜੇ ਸਾਡੇ ਦੁਕਾਨ ਲੈ ਕੇ ਜਾਊਗਾ ਕੋਈ, 2000 ਤੋਂ ਲੈ ਕੇ 2200 ਤੱਕ ਕਨਾਲ ਗੰਢੇ ਲੱਗ ਜਾਣਗੇ, ਕਨਾਲ ਲੱਗ ਜਾਣਗੇ, ਹਾਂਜੀ ਹਾਂਜੀ, 16-18 ਹਜ਼ਾਰ ਚੱਕ ਕਿੱਲਾ ਲੱਗ ਜੂਗਾ ਜੇ ਕਿੱਲਾ ਲਾਉਣਾ ਤਾਂ ਕਿਸੇ ਨੇ, ਬਾਕੀ ਉਹ ਲਵਾਈ ਤੇ ਡਿਪੈਂਡ ਆ, ਬਾਕੀ ਲਵਾਈ ਤੇ ਡਿਪੈਂਡ ਆ ਜੀ, 1000-1500 ਇੱਧਰ ਉੱਧਰ ਹੋ ਸਕਦਾ ਮੰਨ ਲਾ, ਵੀ ਜੇ ਕੋਈ ਥੋੜਾ ਨੇੜੇ ਲਾ ਦੇ ਤਾਂ ਵੱਧ ਪੈ ਜੂਗਾ, ਥੋੜਾ ਦੂਰ ਲਾ ਦੇ ਥੋੜਾ ਵੀ ਘੱਟ ਪੈ ਜੂਗਾ। ਕਿੰਨੀ ਵਿਥ ਤੇ ਕਹਿਣੋ ਤੁਸੀਂ ਵੀ ਲਾਈਨ ਤੋਂ ਲਾਈਨ ਤੇ ਪਲਾਂਟ ਤੋਂ ਪਲਾਂਟ ਲਾਉਣਾ? ਲਾਈਨ ਤੋਂ ਲਾਈਨ 6 ਇੰਚ ਜੀ, ਹਾਂਜੀ, ਪਲਾਂਟ ਤੋਂ ਪਲਾਂਟ 4 ਇੰਚ ਜੀ। ਤੇ ਉਸ ਤੋਂ ਪਹਿਲਾਂ ਜਿਹੜੀਆਂ ਖਾਦਾਂ ਕਿਹੜੀਆਂ ਕਿਹੜੀਆਂ ਪਾਉਣੀਆਂ ਨੇ, ਜ਼ਮੀਨ ਦੀ ਤਿਆਰੀ ਕਿਵੇਂ ਕਰਨੀ ਹੈਗੀ ਖੇਤ ਦੀ? ਖਾਦਾਂ ਜਿਸ ਤਰ੍ਹਾਂ ਖੇਤ ਆਪਣੇ ਕਈ ਤਾਂ ਹੁਣ ਖਾਦ ਬਹੁਤ ਘੱਟ ਪਾਉਂਦੇ ਹੈਗੇ, ਮੰਨ ਲਾ ਰੂੜੀ ਤੇ ਰੱਖਦੇ ਆ, ਔਰਗੈਨਿਕ ਹੀ ਰੱਖਣਾ ਜਿਨ੍ਹਾਂ ਨੇ, ਹਾਂਜੀ, ਤੇ ਜਿਵੇਂ ਆਪਣੇ ਖੇਤ ਹੁਣ ਗਿੱਝੇ ਆ ਖਾਦਾਂ ਤੇ, ਉਸ ਹਿਸਾਬ ਨਾਲ ਖਾਦ ਅਗਲਾ ਸਾਰੀ ਫਸਲ ਤਰ੍ਹਾਂ ਹੀ ਪੈਂਦੀ ਇਸ 'ਚ ਵੀ, ਹਾਂਜੀ। ਦੋਸਤੋ, ਜੇਕਰ ਤੁਸੀਂ ਜ਼ਿਆਦਾ ਰਕਬੇ ਦੇ ਵਿੱਚ ਵੀ ਪਨੀਰੀ ਲਾਉਣੀ ਚਾਹੁੰਦੇ ਹੋ ਜਾਂ ਕਿਤੇ ਕੋਈ ਦੂਰ ਵੀ ਬੈਠਾ ਇਹ ਵੀਡੀਓ ਦੇਖ ਰਿਹਾ ਹਨਾ, ਤੇ ਬਾਈ ਜੀ ਉੱਥੇ ਪਨੀਰੀ ਭੇਜ ਵੀ ਦਿੰਦੇ ਨੇ, ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਬਾਈ ਦਾ ਨੰਬਰ ਅਸੀਂ ਸਕਰੀਨ ਤੇ ਚਲਾਵਾਂਗੇ। ਤੇ ਜੇਕਰ ਕੋਈ ਜ਼ਿਆਦਾ ਰਕਬੇ ਦੇ ਵਿੱਚ ਪਨੀਰੀ ਲਾਉਣੀ ਚਾਹੁੰਦਾ ਤਾਂ ਉਸ ਦੇ ਨਾਲ ਰੇਟ ਦਾ ਵੀ ਥੋੜਾ ਬਹੁਤ ਹੋ ਜਾਂਦਾ। ਵੈਸੇ ਤੁਸੀਂ ਕੀ ਰੇਟ ਵੇਚਦੇ ਹੋ ਹੈਗੇ ਇੱਥੋਂ ਪਨੀਰੀ? ਅਸੀਂ ਜੀ 20 ਰੁਪਏ ਸਕੁਅਰ ਫੁੱਟ ਜੀ, 20 ਰੁਪਏ ਸਕੁਅਰ ਫੁੱਟ, 20 ਰੁਪਏ ਸਕੁਅਰ ਫੁੱਟ ਜੀ। ਜੇ ਮਰਲੇ ਦੋ ਮਰਲਿਆਂ ਦੇ ਵਿੱਚ ਕਿੰਨੀ ਪਨੀਰੀ ਪੈ ਜਾਂਦੀ ਹੈ? 120 ਰੁਪਏ ਨਾਲ ਇੱਕ ਮਰਲਾ ਲੱਗ ਜਾਂਦਾ ਜੀ, ਇੱਕ ਮਰਲਾ ਲੱਗ ਜਾਂਦਾ, ਹਾਂਜੀ
ਦੇਖਣ ਦੇ ਲਈ ਪਨੀਰੀ ਬਹੁਤ ਸੋਹਣੀ ਹੈਗੀ ਆ ਜੀ। ਸਾਰੇ ਖੇਤ ਦੇ ਵਿੱਚ ਤੁਸੀਂ ਦੇਖੋਗੇ ਬੈਡ ਇੱਕ ਸਾਰ ਨੇ ਤੇ ਪਨੀਰੀ ਦੀ ਕੁਆਲਿਟੀ ਆ ਜੜਾਂ ਦੀ ਬਹੁਤ ਵਧੀਆ ਹੈਗੀ ਆ ਜੀ। ਗਿੱਠ ਗਿੱਠ ਦੀ ਪਨੀਰੀ ਹੋਈ ਖੜੀ ਆ ਜੀ, ਪੂਰੀ ਵਧੀਆ ਪਨੀਰੀ ਆ ਜੀ, ਟੋਪ ਦੀ ਆ, ਕੋਈ ਘਾਹ ਨੀ, ਕੋਈ ਨਦੀਨ ਨੀ ਵਿੱਚ ਜੀ। ਜ਼ਿਆਦਾ ਕਈ ਵਾਰੀ ਵੱਡੀ ਪਨੀਰੀ ਜਿਹੜੀ ਜ਼ਿਆਦਾ ਉਮਰ ਦੀ ਹੁੰਦੀ ਆ ਉਹ ਵੀ ਆਪਣੇ ਪਿਆਜ਼ ਦਾ ਸਾਈਜ਼ ਨਹੀਂ ਬਣਾਉਂਦਾ, ਤੇ ਇਹ ਜਿਹੜਾ ਸਹੀ ਉਮਰ ਹੈਗੀ ਆ ਪਨੀਰੀ ਦੀ ਕਿੰਨੇ ਦਿਨਾਂ ਦੀ ਹੈਗੀ ਆ ਜੀ ਪਨੀਰੀ? ਇਹ ਪਨੀਰੀ 45 ਦਿਨਾਂ ਦੀ ਹੋ ਗਈ ਜੀ। 45 ਦਿਨਾਂ ਹਾਂ, ਗੇਤੀ ਪਛੇਤੀ ਬੀਜੀ ਆ ਜਿਹੜੀ, ਅੱਜ ਤੋਂ 10 ਦਿਨਾਂ ਬਾਅਦ ਵਿਕਣੀ ਆ, ਉਹ ਵੀ 45 ਦਿਨਾਂ ਦੀ ਹੋਊਗੀ, ਕੋਈ ਲੇਟ ਲਾਈ ਆ ਉਸ ਹਿਸਾਬ ਨਾਲ ਲਾਈ ਜਿਹੜੇ ਸਾਨੂੰ ਵਿਕਣੀ ਆ। ਠੀਕ ਹੈ ਜੀ, ਹਾਂਜੀ। ਬਾਈ ਜੀ ਕੋਲ ਜਿਹੜੇ ਇੱਥੇ ਆ ਵੀ ਰਹੇ ਨੇ ਪਨੀਰੀਆਂ ਦੇ ਲੈਣ ਦੇ ਲਈ ਕਿਸਾਨ ਆ ਰਹੇ ਨੇ, ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਅੰਕਲ ਜੀ ਆਏ ਹੋਏ ਨੇ। ਸਾਰਾ ਦਿਨ ਇਹਨਾਂ ਦੇ ਕੋਲ ਜਿਹੜੇ ਲੋਕ ਆਉਂਦੇ ਨੇ ਪਨੀਰੀਆਂ ਲੈ ਕੇ ਜਾਂਦੇ ਨੇ, ਜਿਹੜੇ ਲਗਾਤਾਰ ਇਹਨਾਂ ਦੇ ਨਾਲ ਕਈ ਸਾਲਾਂ ਤੋਂ ਜੁੜੇ ਹੋਏ ਨੇ, ਭਰੋਸਾ ਬਣਿਆ ਹੁੰਦਾ। ਇੱਕ ਆਪਣੀ ਲੋਕੇਸ਼ਨ ਦੱਸੋ ਜੀ, ਕਿਹੜੇ ਰੋਡ ਤੇ ਨਰਸਰੀ ਹੈਗੀ ਆ ਇਹ? ਪਿੰਡ ਜੀ ਆਪਣਾ ਬੋਦੀ ਵਾਲਾ ਖੜਕ ਸਿੰਘ ਆ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ। ਇਹ ਲੋਕੇਸ਼ਨ ਆਪਣੀ ਜੀ ਸਪਾਲਾਂ ਤੋਂ ਰਾਣੀ ਵਾਲਾ ਰੋਡ ਸੜਕ ਦੇ ਉੱਤੇ ਆਪਣੀ ਢਾਣੀ ਆ ਜੀ, ਉੱਥੇ ਹੀ ਨਰਸਰੀ ਹੈ ਆਪਣੀ। ਜੇਕਰ ਕੋਈ ਦੂਰੋਂ ਪਨੀਰੀ ਮੰਗਾਉਣੀ ਚਾਹੁੰਦਾ ਹਨਾ, ਤੇ ਬੱਸ ਤੇ ਰਖਵਾ ਦਿੰਦੇ, ਉਹ ਫਿਰ ਕੀ ਸਿਸਟਮ ਹੁੰਦਾ ਆਪਣਾ? ਉਹ ਕਰ ਲਾਂਗੇ ਸੈਟਿੰਗ, ਜੇ ਤਾਂ ਕਿਸੇ ਨੇ ਕੋਈ 1/2 ਕਿੱਲੇ ਦੀ ਵਗੈਰਾ ਲਾਉਣੀ ਹੈਗੀ, ਇਹ ਤਾਂ ਅਸੀਂ ਭੇਜਣ ਦਾ ਪੂਰਾ ਪ੍ਰਬੰਧ ਕਰਾਂਗੇ ਉਹਦਾ। ਠੀਕ ਹੈ ਜੀ, ਹਾਂਜੀ ਹਾਂਜੀ। ਬਾਈ ਜੀ ਕੋਲ ਹੋਰ ਵੀ ਸਬਜ਼ੀਆਂ ਦੀਆਂ ਪਨੀਰੀਆਂ ਇੱਧਰ ਤਿਆਰ ਨੇ, ਜਿਵੇਂ ਫੁੱਲ ਗੋਭੀ ਹੋ ਗਈ, ਬੈਂਗਣ, ਮਿਰਚ, ਸ਼ਿਮਲਾ ਮਿਰਚ, ਉਹ ਵੀ ਤੁਹਾਨੂੰ ਦਿਖਾਉਣੇ ਆ ਕਿ ਬਹੁਤ ਸੋਹਣੀਆਂ ਪਨੀਰੀਆਂ ਬਾਈ ਜੀ ਨੇ ਤਿਆਰ ਕੀਤੀਆਂ ਹੈਗੀਆਂ। ਇਹ ਵੀ ਫਿਰ ਹਾਈਬ੍ਰਿਡ ਹੀ ਕਰਦੇ ਹੋ ਤਿਆਰ ਪਨੀਰੀਆਂ ਜੀ? ਹਾਂ, ਪਨੀਰੀਆਂ ਸਾਰੀਆਂ ਹਾਈਬ੍ਰਿਡ ਹੀ ਹੁੰਦੀਆਂ ਜੀ। ਪਿਆਜ਼ ਆ ਜਿਹੜਾ ਆਪਣਾ, ਇਹ ਦੇਸੀ ਪਿਆਜ਼ ਆ ਜੀ, ਇਹ ਦੇਸੀ ਹੁੰਦਾ, ਇਹ ਦੇਸੀ ਪਿਆਜ਼ ਆ, ਪਕਾਵਾਂ ਪਿਆਜ਼ ਆ। ਇਹਨੂੰ ਆਪਾਂ ਸਟੋਰੇਜ ਆਪਣੀ ਇਹਦੀ 11ਵੇਂ 12ਵੇਂ ਮਹੀਨੇ ਤੱਕ ਸਟੋਰੇਜ ਹੈਗੀ, ਜਿਹੜਾ ਆਪਾਂ ਪਿਆਜ਼ ਵੇਚ ਰਹੇ ਹਾਂ ਜੀ। ਠੀਕ ਹੈ ਜੀ, ਇਹਦਾ ਝਾੜ ਕਿੰਨਾ ਕੁ ਹੋ ਜਾਂਦਾ ਜੀ? ਆਪਾਂ ਕਿੱਲੇ ਦੀ ਗੱਲ ਕਰੀਏ, ਕਿੰਨਾ ਕੁ ਝਾੜ ਨਿਕਲ ਆਉਂਦਾ ਪਿਆਜ਼ ਦਾ? ਵੱਧ ਤੋਂ ਵੱਧ 100 ਤੋਂ ਪਲੱਸ ਹੀ ਜਾਂਦਾ ਜੀ, 100 ਕੁਆਂਟਲ। ਠੀਕ ਹੈ ਜੀ, ਇਹਦਾ ਰੱਖ ਰਖਾਵ ਠੀਕ ਹੁੰਦਾ? ਜਿਵੇਂ ਆਮ ਕਈ ਵਾਰੀ ਪਿਆਜ਼ ਖਰਾਬ ਹੋ ਜਾਂਦਾ ਘਰਾਂ ਦੇ ਵਿੱਚ, ਜਿਹੜਾ ਆਪਾਂ ਬਾਜ਼ਾਰ ਚੋਂ ਵੀ ਲੈਂਦੇ ਆ, ਇਹ ਪਿਆਜ਼ ਦੀ ਜਿਹੜੀ ਸਟੋਰੇਜ ਕਪੈਸਿਟੀ ਕਿਵੇਂ ਹੁੰਦੀ ਆ? ਇਹ ਵੈਰਾਈਟੀਆਂ ਆਪਾਂ ਨੂੰ 4-5 ਸਾਲ ਉਹ ਗਲਾ ਰਹੇ, ਉਹਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਇਹਦੇ ਵਿੱਚ, ਕੋਈ ਖਰਾਬ ਨਹੀਂ ਹੁੰਦਾ ਜੀ। ਹਾਂਜੀ ਹਾਂਜੀ, ਇਹਨੂੰ ਲੰਮਾ ਟਾਈਮ ਨੂੰ 11ਵੇਂ 12ਵੇਂ ਮਹੀਨੇ ਤਾਂ ਆਪਾਂ ਰੱਖ ਸਕਦੇ ਜੀ। ਜੇਕਰ ਕੋਈ ਨੌਜਵਾਨ ਹੈ ਨਾ ਤੁਹਾਡੇ ਕੋਲ ਆ ਕੇ ਇਹ ਟ੍ਰੇਨਿੰਗ ਲੈਣੀ ਚਾਹੁੰਦਾ ਜਾਂ ਸਿੱਖਣਾ ਚਾਹੁੰਦਾ ਥੋੜਾ ਬਹੁਤ ਪਨੀਰੀਆਂ ਦੇ ਕੰਮ ਬਾਰੇ, ਕਈ ਵਾਰੀ ਸ਼ੁਰੂਆਤ ਕਰਨੀ ਹੁੰਦੀ ਹੈ, ਜਾਣਕਾਰੀ ਨਹੀਂ ਹੁੰਦੀ, ਉਸ ਦੀ ਵੀ ਮਦਦ ਕਰਦੇ ਹੋ ਤੁਸੀਂ? ਹਾਂ, ਜਿਵੇਂ ਕੋਈ ਪੁੱਛਦੇ ਰਹਿੰਦੇ ਹੋਵੇ ਆਪਾਂ ਰਾਬਤਾ ਬਣਾਈ ਰੱਖਦੇ ਹਾਂ। ਹਾਂਜੀ, ਆਓ ਦੋਸਤੋ, ਤੁਹਾਨੂੰ ਹੋਰ ਵੀ ਪਨੀਰੀਆਂ ਦਿਖਾਉਣੇ ਆ। ਅੰਕਲ ਜੀ ਆਏ ਹੋਏ ਨੇ, ਕਿੱਥੋਂ ਆਏ ਹੋ ਤੁਸੀਂ ਜੀ ਪਨੀਰੀ ਲੈਣ? ਗੁਰੂਸਰ ਜੋਧੇ ਤੋਂ, ਮਲੋਟ ਕੋਲੇ ਪਿੰਡ ਹੈਗਾ। ਪਹਿਲਾਂ ਵੀ ਆਉਣੇ ਇੱਥੇ ਜੀ? ਹਾਂਜੀ। ਕਿਹੜੀ ਪਨੀਰੀ ਲੈ ਕੇ ਜਾਓਗੇ ਅੱਜ? ਪਿਆਜ਼ ਦੀ ਲਿਜਾਣੀ। ਪਿਆਜ਼ ਦੀ ਕਿੰਨੀ ਕੁ ਜਗ੍ਹਾ ਲਾਉਣੇ ਹੋ ਜੀ? 2-4 ਮਰਲੇ ਲਾਉਣੇ ਆਪਾਂ ਘਰ ਵਾਸਤੇ, ਘਰ ਦੇ ਲਈ। ਪਹਿਲਾਂ ਲੈ ਕੇ ਗਏ ਹੋਵੋਗੇ, ਵਧੀਆ ਰਿਜ਼ਲਟ ਆਉਂਦਾ ਪਨੀਰੀ ਦਾ? ਵਧੀਆ ਵਧੀਆ, ਸਹੀ ਬਣਦੇ ਗੰਢੇ, ਬਹੁਤ ਸੋਹਣੇ ਗੰਢੇ, ਗੰਢੇਲ ਨਹੀਂ ਕੱਢਦਾ ਜੀ। ਹਾਂਜੀ ਹਾਂਜੀ। ਸੋ ਬਾਈ ਜੀ, ਸਾਨੂੰ ਹੋਰ ਵੀ ਪਨੀਰੀਆਂ ਦਿਖਾਓ ਜਿਹੜੀਆਂ ਆਪਣੀਆਂ ਤਿਆਰ ਨੇ ਆਪਣੇ ਕੋਲੇ। ਹਾਂਜੀ ਬਾਈ ਜੀ, ਤੇ ਹਾਂਜੀ ਦਰਸ਼ਕੋ, ਤੁਹਾਨੂੰ ਦਿਖਾਉਣੇ ਆ ਦੂਸਰੀਆਂ ਪਨੀਰੀਆਂ ਜਿਹੜੀਆਂ ਪਿਆਜ਼ ਤੋਂ ਬਿਨਾਂ। ਬਾਈ ਜੀ ਕੋਲ ਗੋਭੀ ਆ, ਮਿਰਚ ਆ, ਹਨਾ, ਇੱਧਰ ਦੀ ਆ ਜਾਓ। ਚਲੋ, ਤੋ ਦੇਖ ਰਹੇ ਹੋ ਤੁਸੀਂ ਜਿਹੜੀ ਗੋਭੀ ਦੀ ਲਾਈਨ ਲੱਗੀ ਹੋਈ ਆ, ਬਾਈ ਜੀ ਨੇ ਆਪਣੀ ਪਨੀਰੀ ਦੀ ਜਿਹੜੀ ਇਹ ਟ੍ਰਾਂਸਪਲਾਂਟਿੰਗ ਕੀਤੀ ਸੀਗੀ, ਤੇ ਬਹੁਤ ਸੋਹਣੀ ਜਿਹੜੀ ਗੋਭੀ ਤਿਆਰ ਹੋਈ ਆ। ਇੱਕ ਵਾਰੀ ਦਿਖਾ ਦਿਓ ਜੀ, ਬਹੁਤ ਸੋਹਣੇ ਫੁੱਲ ਤਿਆਰ ਹੋਏ ਨੇ। ਬਾਈ ਕਿਹੜੀ ਵਰਾਇਟੀ ਆ ਇਹ ਗੋਭੀ ਦੀ? ਇਹ ਬਾਈ ਜੀ S-66 ਸ਼੍ਰੀ ਰਾਮ ਦੀ। ਸ਼੍ਰੀ ਰਾਮ ਦੀ ਆ ਜੀ? ਹਾਂਜੀ ਹਾਂਜੀ। ਤੇ ਇਹਦਾ ਫੁੱਲ ਵੇਖੋ ਤੁਸੀਂ, ਹੁਣ ਤਕਰੀਬਨ 1.5 ਕਿਲੋ ਦੇ ਹੈਗਾ ਲਗਭਗ ਜੀ। ਕਿਹੜਾ ਟਾਈਮ ਪੀਰੀਅਡ ਕੀ ਇਹਦਾ ਲਾਉਣ ਦਾ ਜੀ? ਟਾਈਮ ਪੀਰੀਅਡ ਇਹਦਾ ਜੀ, ਇਹ ਲੱਗੀ ਆਪਣੀ ਅਕਤੂਬਰ ਦੀ ਲੱਗੀ ਹੋਈ ਹੈ ਜੀ। ਅਕਤੂਬਰ ਦੀ ਲੱਗੀ ਆ, ਹੁਣੇ ਤਿਆਰ ਆ, ਹਨਾ। ਹਾਂਜੀ ਹਾਂਜੀ, ਜਿਹੜੀ ਵਰਾਇਟੀ ਆਪਾਂ ਕਿਸੇ ਨੂੰ ਵੇਚਦੇ ਹਾਂ ਉਹਦਾ ਤਜਰਬਾ ਆਪਾਂ ਖੇਤ ਵਿੱਚ ਜ਼ਰੂਰ ਕਰਦੇ ਹਾਂ, ਥੋੜ੍ਹੇ ਥਾਂ 'ਚ ਲਾ ਕੇ ਕਰੀਏ ਭਾਵੇਂ। ਹਾਂਜੀ, ਉਹਦਾ ਰਿਜ਼ਲਟ ਲੈ ਕੇ ਫਿਰ ਅਗਾਂਹ ਤਾਂ ਕਿ ਉਲਾਂਭਾ ਨਾ ਆਵੇ ਕਿ ਅਗਲੇ ਸਾਲ ਵਰਾਇਟੀ ਆਪ ਹੀ ਪਰਖੀ ਜਾਂਦੀ ਹੈ ਜੀ। ਜਿਵੇਂ ਗਰਮੀ ਦੇ ਵਿੱਚ ਗੇਤੀ ਗੋਭੀ ਲੱਗਦੀ ਆ ਆਪਣੀ, ਜਿਹੜੀ ਅਗਸਤ ਜੁਲਾਈ ਦੇ ਐਂਡ ਅਗਸਤ 'ਚ ਲੱਗਦੀ ਆ, ਉਹਦੀ ਪਨੀਰੀ ਵੀ ਤੁਸੀਂ ਕਰਦੇ ਹੋ ਤਿਆਰ? ਉਹਦੀ ਕਰਦੇ ਜੀ, ਇਸ ਵਾਰੀ ਮੀਂਹ ਆ ਗਿਆ ਸੀ, ਖਰਾਬ ਹੋ ਗਈ ਸੀ ਸਾਡੇ ਨਾਲ, ਪਾਣੀ ਦਾ ਲੈਵਲ ਉੱਚੇ ਆ ਧਰਤੀ ਦਾ, ਇਸ ਕਰਕੇ ਪਾਣੀ ਪੂਣੀ ਬਾਰਿਸ਼ਾਂ ਕਰਕੇ ਖੜ ਜਾਂਦਾ, ਉਸ ਕਰਕੇ ਉਹ ਪਨੀਰੀ ਘੱਟ ਲਈ ਦੀ। ਆਪਾਂ ਪਨੀਰੀ 9ਵੇਂ ਮਹੀਨੇ ਸਤੰਬਰ ਤੋਂ ਸ਼ੁਰੂ ਕਰ ਦਿੰਦੇ ਵਿੱਚ ਨਹੀਂ? ਠੀਕ ਹੈ ਜੀ, ਸਤੰਬਰ ਤੋਂ ਸ਼ੁਰੂ ਹੁੰਦੀ ਹੈ ਪਨੀਰੀ, ਤੇ ਹੁਣ ਲਗਭਗ ਚੱਲੀ ਜਾਂਦੀ, ਮਾਰਚ ਤੱਕ ਪਨੀਰੀਆਂ ਚੱਲਣੀ ਆਪਣੀਆਂ ਜੀ। ਇੱਥੇ ਲੋਕਲੀ ਵੇਚਦੇ ਹੋ ਜਾਂ ਦੂਰ ਵੀ ਜਾਂਦੀ ਆਪਣੀ ਪਨੀਰੀ? ਜਿਵੇਂ ਕਿਤੇ ਬੱਸਾਂ ਦੇ ਵੀ ਅੱਜ ਕੱਲ੍ਹ ਪਨੀਰੀਆਂ ਜਾਂਦੀਆਂ ਨੇ, ਕਿੱਥੋਂ ਕਿੱਥੋਂ ਤੱਕ ਆਪਣੀ ਹੁਣ ਤੱਕ ਪਨੀਰੀ ਗਈ ਹੈ? ਜੇ ਕੋਈ ਮੰਗਾਵੇ ਤਾਂ ਭੇਜਦੇ ਨੇ, ਰਾਜਸਥਾਨ 'ਚ ਵੀ ਗਈ ਹੈਗੀ। ਹਾਂਜੀ, ਇਸ ਵਾਰੀ ਪਦਮਪੁਰ ਭੇਜੀ ਪਨੀਰੀ ਆਪਾਂ, 1 ਕਿੱਲੇ ਦੀ ਗੋਭੀ ਦੀ ਪਨੀਰੀ ਗਈ ਹੈ, 2 ਮਹੀਨੇ ਹੋ ਗਏ। ਠੀਕ ਹੈ ਜੀ, ਤੇ ਬਾਕੀ ਕੁਛ ਜਿਵੇਂ ਰਿਸ਼ਤੇਦਾਰ 1-2 10 ਪਾਈ ਜਾਂਦੇ, ਉਵੇਂ ਕੰਮ ਹੌਲੀ ਹੌਲੀ ਵਧੀ ਜਾਂਦਾ ਜੀ। ਹੋਰ ਦਿਖਾਓ ਸਾਨੂੰ ਕਿਹੜੀਆਂ ਕਿਹੜੀਆਂ ਪਨੀਰੀਆਂ ਆਪਣੇ ਕੋਲ ਤਿਆਰ ਨੇ, ਆਜੋ ਦਰਸ਼ਕੋ, ਤੁਹਾਨੂੰ ਦਿਖਾਉਣੇ ਆ। ਬਾਈ ਜੀ ਕੋਲ ਕਾਫੀ ਵਰਾਇਟੀਆਂ ਦੀਆਂ ਅੱਗੇ ਪਨੀਰੀਆਂ ਤਿਆਰ ਨੇ। ਇੱਧਰ ਤੁਸੀਂ ਬੈਂਗਣਾ ਦੇਖ ਰਹੇ ਹੋ, ਕਿਹੜੀ ਵਰਾਇਟੀ? ਬੈਂਗਣੀ ਹੈ ਜੀ, ਲੰਮੀ ਬੈਂਗਣੀ, ਤਿਰਭਾਠਾ ਬੈਂਗਣ ਹੈ ਜੀ, ਚੂ
ਪਲਾਸਟਿਕ ਸ਼ੀਟ ਪਾ ਕੇ ਲੋਅ ਟਨਲ ਦੇ ਵਿੱਚ ਮਿਰਚ ਦੀ ਖੇਤੀ ਕਰ ਸਕਦੇ ਹੋ। ਉਹਦੇ ਵਿੱਚ ਕਿਹੜੀਆਂ ਕਿਹੜੀਆਂ ਵਰਾਇਟੀਆਂ ਨੇ ਆਪਣੇ ਕੋਲ? ਉਹਦੇ ਵਿੱਚ ਸਾਹਿਬਾ ਵਰਾਇਟੀ ਹੈ ਜੀ, ਹਾਂਜੀ, ਤੇ CH27 ਹੈਗੀ, ਹਾਂਜੀ, ਕ੍ਰਾਂਤੀ ਹੈਗੀ, ਇੱਕ ਪਕੌੜਾ ਮਿਰਚ ਮੋਟੀ ਮਿਰਚ ਉਹ ਹੁੰਦੀ ਹੈ ਜੀ, ਤੇ ਸ਼ਿਮਲਾ ਮਿਰਚ ਦੀਆਂ ਦੋ ਵਰਾਇਟੀਆਂ ਜੀ। ਸ਼ਿਮਲਾ 'ਚ ਕਿਹੜੀਆਂ ਕਿਹੜੀਆਂ ਵਰਾਇਟੀਆਂ ਨੇ? ਸ਼ਿਮਲਾ ਮਿਰਚ ਇੰਦਰਾ ਜੀ ਇੱਕ, ਹਾਂਜੀ, ਤੇ ਇੱਕ ਹੈਗੀ ਤਾਰਾ ਜੀ। ਦੋਸਤੋ, ਜਿਹੜੇ ਬਾਈ ਜੀ ਸੀਡ ਦੱਸ ਰਹੇ ਨੇ, ਇਹ ਕਾਫੀ ਜਿਹੜੇ ਮਹਿੰਗੇ ਸੀਡ ਹੁੰਦੇ ਨੇ, ਜਿੱਦਾਂ ਇੰਦਰਾ ਦੀ ਇਹ ਹਰ ਸਾਲ ਪਨੀਰੀ ਬੀਜਦੇ ਨੇ। ਕੀ ਰੇਟ ਰਿਹਾ ਜੀ ਇੰਦਰਾ ਦੇ ਬੀਜ ਦਾ ਐਤਕੀ? ਇੰਦਰਾ ਜੀ 1.5 ਲੱਖ ਦੇ ਲਗਭਗ ਹੈ ਜੀ। 1.5 ਲੱਖ ਦਾ ਕਿਲੋ ਦੇ ਰੇਟ ਹੈ ਇੰਦਰਾ ਦਾ ਜੀ। ਤੁਸੀਂ ਕਿੰਨਾ ਕੁ ਬੀਜਿਆ ਹੈਗਾ ਸੀਡ ਇੰਦਰਾ ਦਾ ਫਿਰ? ਅਸੀਂ ਬੀਜਿਆ 1.5 ਕਿਲੋ ਜੀ। 1.5 ਕਿਲੋ ਜੀ, ਹਾਂਜੀ ਹਾਂਜੀ। ਦੇਖੋ ਦੋਸਤੋ ਕੀ ਰੇਟ ਹੁੰਦਾ ਹਨਾ, ਇਹ ਜਿਹੜੀ ਬੂਟਾ ਵੀ ਇਹਦਾ 2-3 ਰੁਪਏ ਦਾ ਸੇਲ ਹੁੰਦਾ ਹੈਗਾ ਇੰਦਰਾ ਵਰਾਇਟੀ ਦਾ, ਤੇ ਬਹੁਤ ਵਧੀਆ ਜਿਹੜੀ ਵਰਾਇਟੀ ਹੈਗੀ ਆ ਇਹ। ਕਿਸੇ ਭਰਾ ਨੂੰ ਚਾਹੀਦੀ ਹੋਵੇ ਤਾਂ ਇਹਨਾਂ ਕੋਲੋਂ ਤੁਸੀਂ ਇੰਦਰਾ ਵਰਾਇਟੀ ਜਿਹੜੀ ਸ਼ਿਮਲਾ ਮਿਰਚ ਦੀ ਉਹ ਵੀ ਖਰੀਦ ਸਕਦੇ ਹੋ। ਨਾਲ ਇਹਨਾਂ ਕੋਲ ਹਰੀ ਮਿਰਚ ਦੇ ਵਿੱਚ ਵੀ 3-4 ਵਰਾਇਟੀਆਂ ਹੈਗੀਆਂ ਨੇ। ਹੋਰ ਵੀ ਕੋਈ ਪਨੀਰੀ ਹੈਗੀ ਆਪਣੇ ਕੋਲ ਤਿਆਰ ਜੀ? ਹਾਂਜੀ, ਇਹ ਸਾਰੀਆਂ ਆਪਣੇ ਕੋਲ ਵੈਂਗਣੀ 4 ਤਰ੍ਹਾਂ ਦੀ ਹੋਗੀ, ਮਿਰਚ ਸ਼ਿਮਲਾ ਮਿਰਚ ਹੋ ਗਈ, ਟਮਾਟਰ ਹੋ ਗਿਆ, ਹਾਂਜੀ, ਬਾਕੀ ਵੇਲਾਂ ਦੇਵਾਂਗੇ ਆਪਾਂ ਕੱਦੂਆਂ ਦੀਆਂ ਵੱਲਾਂ, ਜਿਵੇਂ ਵੱਲਾਂ ਸਾਰੀਆਂ ਉਹ ਸ਼ੁਰੂ ਫਰਵਰੀ ਦੇ ਜਨਵਰੀ ਦੇ ਐਂਡ ਚ ਸ਼ੁਰੂ ਕਰ ਦਾਂਗੇ ਵੇਚਣੀਆਂ ਜੀ। ਬਾਈ ਜੇਕਰ ਆਪਾਂ ਆਮਦਨ ਦੀ ਗੱਲ ਕਰੀਏ ਹਨਾ, ਕਿਉਂਕਿ ਹਰ ਕੰਮ ਦੇ ਪਿੱਛੇ ਜਿਹੜਾ ਕਰਨ ਦਾ ਆਪਣਾ ਮਕਸਦ ਹੁੰਦਾ ਆਮਦਨ ਹੀ ਹੁੰਦਾ। ਹਾਂਜੀ, ਤੁਸੀਂ ਇਹ ਪਨੀਰੀਆਂ ਵੀ ਬੀਜਦੇ ਹੋ ਜਾਂ ਪਿਆਜ ਦੀ ਪਨੀਰੀ ਤੁਸੀਂ 1 ਏਕੜ ਲਾਈ ਹੈਗੀ ਆ, ਤੇ ਆਮਦਨ ਕਿੰਨੀ ਕੁ ਹੋ ਜਾਂਦੀ ਹੈ ਖਰਚੇ ਕੱਢ ਕੇ ਇਹਦੇ ਚੋਂ? ਵਧੀਆ ਜੀ, ਸੋਹਣਾ ਟਾਈਮ ਪਾਸ ਹੋ ਜਾਂਦਾ ਜੀ। ਸੋਹਣਾ ਟਾਈਮ ਪਾਸ ਹੋ ਜਾਂਦਾ? ਹਾਂਜੀ ਹਾਂਜੀ, ਬਹੁਤ ਸੋਹਣਾ ਟਾਈਮ ਪਾਸ ਹੋ ਜਾਂਦਾ, ਬਹੁਤ ਵਧੀਆ। ਜਿੰਨੀ ਮਿਹਨਤ ਕਰਦੇ ਆਪਾਂ ਤੇ ਉਨੀ ਕੁ ਫਲ ਮਿਲਦਾ ਹੀ ਮਿਲਦਾ ਆਪਾਂ ਨੂੰ, ਇਹ ਨੀ ਵੀ ਨੁਕਸਾਨ ਹੋਊਗਾ, ਉਹਨਾਂ ਫਲ ਤਾਂ ਮਿਲਣਾ ਹੀ ਮਿਲਣਾ ਜਿੰਨੀ ਮਿਹਨਤ ਕਰਨੀ ਆਪਾਂ। ਵਧਾ ਵੀ ਰਹੇ ਹੋ ਫਿਰ ਏਰੀਆ ਹੌਲੀ ਹੌਲੀ, ਜਿਵੇਂ ਤੁਹਾਡੇ ਗਾਹਕ ਵੱਧ ਰਹੇ ਨੇ, ਲੋਕ ਜੁੜ ਰਹੇ ਨੇ ਤੁਹਾਡੇ ਨਾਲ, ਹੌਲੀ ਹੌਲੀ ਫਿਰ ਵਧਾ ਰਹੇ ਹੋ ਏਰੀਆ? ਹਾਂ, ਡਿਮਾਂਡ ਦੇ ਹਿਸਾਬ ਨਾਲ ਮੈਂ ਵਧਾਈਆਂ ਨੇ। ਜਿਵੇਂ ਤੁਹਾਨੂੰ ਦੱਸਿਆ ਆਪਾਂ ਮਰਲੇ ਤੋਂ ਸ਼ੁਰੂ ਕੀਤਾ ਸੀਗਾ, ਮਰਲੇ ਤੋਂ ਆਪਾਂ ਕਿੱਲੇ ਤੱਕ, ਕਿੱਲੇ ਸਵਾ ਕਿੱਲੇ ਤੱਕ ਪਹੁੰਚੇ ਹਾਂ ਜੀ, ਤੇ ਬਸ ਜਿਵੇਂ ਜਿਵੇਂ ਪਰਮਾਤਮਾ ਕਰੂ ਕਿਰਪਾ, ਵਧਾਈ ਆਵਾਂਗੇ। ਤੁਹਾਡੀ ਉਮਰ ਦੇ ਨੌਜਵਾਨ ਆ ਜਿਹੜੇ, ਉਹ ਅੱਜ ਕੱਲ੍ਹ ਵਿਹਲੇ ਵੀ ਤੁਰੇ ਫਿਰਦੇ ਆ ਜਾਂ ਨਸ਼ਿਆਂ ਦੇ ਵਿੱਚ ਵੀ ਦੇਖਦੇ ਆਪਾਂ ਪਏ ਹੈਗੇ ਆ ਨਾ, ਤੁਸੀਂ ਬਹੁਤ ਮਿਹਨਤ ਕਰਦੇ ਹੋ ਆਪਣੇ ਖੇਤਾਂ ਦੇ ਵਿੱਚ, ਤੇ ਕਦੇ ਇਹ ਨਹੀਂ ਸੋਚਿਆ ਵੀ ਆਪਾਂ ਵੀ ਐਸ਼ ਕਰੀਏ ਯਾਰ, ਵਿਹਲੇ ਤੁਰੇ ਫਿਰੀਏ? ਇਹ ਇੰਨੀ ਮਿਹਨਤ ਕਰਨ ਦੇ ਪਿੱਛੇ ਮਕਸਦ ਕੀ ਆ ਤੁਹਾਡਾ ਜੀ? ਬਸ ਇਹ ਐਸ਼ ਹੀ, ਆਪਣੀ ਖੇਤ ਦੇ ਵਿੱਚ ਰਹਿੰਦੇ ਹਾਂ ਆਪਦਾ, ਜਦੋਂ ਕੰਮ ਧੰਦੇ ਜਾਈਦਾ ਬਾਹਰ ਤੇ ਆਪਦੇ ਕੰਮ ਲੱਗੀ ਦਾ, ਪੂਰੇ ਪਰਿਵਾਰ ਦੇ ਰਹੀਦਾ, ਵਿੱਚ ਹੀ ਢਾਣੀ ਆ ਆਪਣੀ ਜੀ ਇੱਥੇ। ਹਾਂਜੀ, ਜਦੋਂ ਜੀ ਕਰਦਾ ਖੇਤ ਆ ਤੇ ਜਦੋਂ ਜੀ ਕਰਦਾ ਘਰੇ ਜਾ ਵੜੀਦਾ, ਆਪਦਾ ਕੰਮ ਕਰੀਦਾ। ਹੋਰ ਵੀ ਲੋਕਾਂ ਨੂੰ ਤੁਸੀਂ ਇੱਥੇ ਕੰਮ ਦਿੱਤਾ ਹੋਇਆ ਨਾ, ਜਿਹੜੀ ਲੇਬਰ ਤੁਸੀਂ? ਹਾਂਜੀ ਹਾਂਜੀ, 5-6 ਬੰਦੇ ਲੇਬਰ ਦੇ ਕੰਮ ਵੀ ਕਰਦੇ ਆਪਣੇ। ਹੁਣ ਜਿਵੇਂ ਚੱਲ ਪਿਆ ਸੀਜ਼ਨ ਪਿਆਜ ਦਾ, ਅੱਜ ਆਪਣੀ ਵੀਡੀਓ ਜੋ ਮੰਨ ਲਾ 19 ਤਰੀਕ ਨੂੰ ਹੋ ਰਹੀ ਆ, 19 ਦਸੰਬਰ ਨੂੰ। ਹਾਂਜੀ, 5-4 ਦਿਨਾਂ ਨਾਲ ਪੂਰਾ ਜ਼ੋਰ ਫੜ ਜਾਣਾ ਆਪਣਾ ਪਿਆਜ ਦੀ ਪਟਾਈ ਨੇ, ਔਰ ਸਾਡੇ ਕੋਲ 6-7 ਜਾਣੇ ਲੇਬਰ ਦੇ ਹੋਣਗੇ ਸਾਡੇ ਕੋਲ ਪਿਆਜ ਪੱਟਣ ਵਾਸਤੇ। ਸੋ ਦੋਸਤੋ, ਆਪਾਂ ਹੁਣ ਵੀਡੀਓ ਨੂੰ ਜਿਹੜਾ ਸਮਾਪਤੀ ਵੱਲ ਲੈ ਕੇ ਜਾਂਦੇ ਹਾਂ। ਦੁਬਾਰਾ ਫਿਰ ਤੁਹਾਨੂੰ ਦੱਸਦੇ ਹਾਂ ਵੀ ਬਾਈ ਜੀ ਕੋਲ ਪਿਆਜ ਦੇ ਵਿੱਚ 5-6 ਵਰਾਇਟੀਆਂ ਇਸ ਸਮੇਂ ਤਿਆਰ ਨੇ। ਦੇਸੀ ਪਿਆਜ ਜਿਹੜਾ ਤੁਸੀਂ ਘਰ ਦੇ ਵਿੱਚ ਰੱਖ ਸਕਦੇ ਹੋ, ਚਾਹੇ ਤੁਸੀਂ 2-4 ਮਰਲੇ ਲਾਉਣੇ ਨੇ ਜਾਂ ਤੁਸੀਂ ਵੱਧ ਰਕਬੇ ਦੇ ਵਿੱਚ 1-2 ਕਿੱਲੇ ਵੀ ਪਿਆਜ ਦੇ ਲਾਉਣੇ ਨੇ, ਤਾਂ ਬਾਈ ਕੁਲਦੀਪ ਸਿੰਘ ਨਾਲ ਤੁਸੀਂ ਸੰਪਰਕ ਕਰਕੇ ਇੱਕ ਵਾਰ ਇਹਨਾਂ ਤੋਂ ਜਾਣਕਾਰੀ ਲੈ ਲਿਓ। ਉਸ ਤੋਂ ਬਾਅਦ ਜੇ ਨਰਸਰੀ ਲੈਣੀ ਹੈ ਜਾਂ ਨਾ ਲੈਣੀ, ਉਹ ਅੱਗੇ ਦੀ ਗੱਲ ਰਹੇਗੀ। ਬਾਈ ਜੀ ਤੁਹਾਨੂੰ ਸਹੀ ਸਲਾਹ ਦੇਣਗੇ, ਸਹੀ ਪਨੀਰੀ ਦੇਣਗੇ, ਤੇ ਨੰਬਰ ਬੋਲ ਦਿਓ ਜੀ ਆਪਣਾ, ਕਿਸੇ ਭਰਾ ਨੇ ਸੰਪਰਕ ਕਰਨਾ ਹੈਗਾ ਜਿਹੜਾ ਤੁਹਾਡੇ ਕੋਲ ਨੰਬਰ ਚੱਲਦਾ ਹੈਗਾ। ਫੋਨ ਨੰਬਰ ਹੈ ਜੀ ਆਪਣਾ 94-642-11-935। ਦੁਬਾਰਾ ਫਿਰ ਬੋਲ ਦਿਓ, 94-642-11-935। ਹਾਂਜੀ, ਇਸ ਨੰਬਰ ਤੇ ਤੁਸੀਂ ਜਿਹੜਾ ਗੱਲਬਾਤ ਕਰਕੇ ਬਾਈ ਜੀ ਨਾਲ ਪਿਆਜ ਦੀ ਪਨੀਰੀ ਬਾਰੇ ਤੇ ਬਾਕੀ ਜਿੰਨੀਆਂ ਪਨੀਰੀਆਂ ਤਿਆਰ ਨੇ ਇਹਨਾਂ ਦੀ ਖਰੀਦ ਬਾਰੇ ਜਾਂ ਜਾਣਕਾਰੀ ਲੈ ਸਕਦੇ ਹੋ, ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਹੋਰ ਕੋਈ ਬਾਈ ਜੀ ਗੱਲਬਾਤ, ਕੀ ਸੁਨੇਹਾ ਦੇਣਾ ਚਾਹੋਗੇ ਕਿਸਾਨ ਭਰਾਵਾਂ ਨੂੰ ਜਿਨ੍ਹਾਂ ਨੂੰ ਜਾਣਕਾਰੀ ਨਹੀਂ ਹੁੰਦੀ ਹਨਾ, ਉਹ ਲਾਉਣਾ ਚਾਹੁੰਦੇ ਨੇ ਸਬਜ਼ੀਆਂ ਜਾਂ ਪਿਆਜ ਵੀ ਲਾਉਣਾ ਚਾਹੁੰਦੇ ਨੇ, ਪਰ ਆਮ ਤੌਰ ਤੇ ਆਪਣੇ ਲੋਕ ਆ ਜਿਹੜੇ ਉਹ ਨੈਗੇਟਿਵ ਕਰ ਦਿੰਦੇ ਬੰਦੇ ਨੂੰ ਵੀ ਆਪਣੇ ਨਹੀਂ ਹੋਣਾ ਯਾਰ, ਆਪਾਂ ਟਰਾਲੀ ਵਾਲਿਆਂ ਤੋਂ ਮੁੱਲ ਲੈ ਲਾਂਗੇ 500 ਦਾ ਗੱਟਾ। ਉਹਨਾਂ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ? ਨਾ ਹੁਣ ਤਾਂ ਗੱਲ ਹੀ ਕੋਈ ਨੀ, ਸਬਜ਼ੀ ਸਬਜ਼ੀ ਆਪਣੀ ਹਰੇਕ ਪ੍ਰਕਾਰ ਦੀ ਹੁੰਦੀ, ਜਿਹੜੀ ਮਰਜ਼ੀ ਬੀਜ ਦੋ, ਰੁੱਤ ਦੇ ਹਿਸਾਬ ਨਾਲ ਟਾਈਮ ਪੀਰੀਅਡ ਦਾ ਪਤਾ ਹੋਣਾ ਚਾਹੀਦਾ ਆਪਾਂ ਨੂੰ। ਹਾਂਜੀ, ਕੋਈ ਰਿਜ਼ਲਟ ਬਹੁਤ ਵਧੀਆ ਮਿਲਦੇ ਆ, ਜਿੱਥੇ ਮਰਜ਼ੀ ਲਾਓ ਜਿਹੜੀ ਚੀਜ਼ ਹੋ ਹੀ ਜਾਂਦੀ ਸਬਜ਼ੀ ਤਕਰੀਬਨ। ਸਬਜ਼ੀ ਤਾਂ ਵੈਸੇ ਹਰੇਕ ਨੂੰ ਲਾਉਣੀ ਚਾਹੀਦੀ, ਘਰ ਜੋਗੀ ਤਾਂ ਲਾਉਣੀ ਚਾਹੀਦੀ ਹੈ। ਹਾਂਜੀ ਹਾਂਜੀ, ਇਹ ਫਿਰ ਆਪਾਂ ਆਪਦੀ ਦੇਖ ਰੇਖ ਹੇਠ ਹੋਊਗੀ, ਆਪਾਂ ਨੂੰ ਪਤਾ ਤਾਂ ਹੋਊਗਾ ਨਾ ਇਹਦੇ ਵਿੱਚ ਕੀ ਕੁਛ ਪਾਇਆ, ਕਿੰਨੀ ਕੁ ਆਪਾਂ ਖਾਦ ਪਾਈ ਹੈ ਜਾਂ ਕੋਈ ਸਪਰੇਅ ਕੀਤੀ ਹੈਗੀ, ਉਸ ਤਰੀਕੇ ਨਾਲ ਆਪਾਂ ਨੂੰ ਵਰਤ ਸਕਦੇ ਹਾਂ। ਤੁਸੀਂ ਫੋਟੋ ਦੇ ਉੱਪਰ ਲਾਇਆ ਹੈਗਾ ਹਨਾ, ਤੁਹਾਨੂੰ ਇਨਾਮ ਵੀ ਮਿਲੇ ਹੋਏ ਨੇ ਖੇਤੀ ਦੇ ਲਈ, ਉਹ ਕਿਹੜੀਆਂ ਕਿਹੜੀਆਂ ਸੰਸਥਾਵਾਂ ਨੇ ਤੁਹਾਨੂੰ ਸਨਮਾਨਿਤ ਕੀਤਾ ਹੈਗਾ? ਆਪਾਂ ਦੱਸਿਆ ਤੁਹਾਨੂੰ ਜੀ, ਆਪਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਹਾਂਜੀ, ਲੁਧਿਆਣਾ ਵੱਲੋਂ, ਤੇ ਇੱਥੇ ਆਪਣਾ ਕ੍ਰਿਸ਼ੀ ਵਿਗਿਆਨ ਕੇਂਦਰ ਸ੍ਰੀ ਮੁਕਤਸਰ ਸਾਹਿਬ, ਇੱਥੋਂ ਆਪਾਂ ਨੂੰ ਪਿਛਲੇ ਇਹ ਮਹੀਨੇ ਮਿਲਿਆ, 10ਵੇਂ ਮਹੀਨੇ ਦੇ ਵਿੱਚ ਸਨਮਾਨਿਤ ਕੀਤਾ ਗਿਆ ਆਪਾਂ ਨੂੰ ਜੀ ਇੱਥੇ। ਠੀਕ ਹੈ ਜੀ। ਹਾਂਜੀ, ਆਪਣੀ ਨਰਸਰੀ ਦੇ ਕੰਮਾਂ ਕਾਰਾਂ ਨੂੰ ਸਾਰਾ ਵੇਖ ਕੇ ਉਹਨਾਂ ਨੇ ਕੀਤਾ ਜੀ। ਸੋ ਬਹੁਤ
ਸਾਡੇ ਚੈਨਲ ਬਾਰੇ ਜੇ ਕੋਈ ਕਮੀ ਹੈਗੀ ਉਹ ਵੀ ਸਾਨੂੰ ਜ਼ਰੂਰ ਦੱਸਿਆ ਕਰੋ। ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਜੀ।